ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਜਿਵੇਂ ਕਿ ਰੁੱਖਾਂ ਨੂੰ ਲੋਕ ਅੱਗ ਲਗਾ ਰਹੇ ਹਨ, ਜਿਨ੍ਹਾਂ ਨੂੰ ਰੁੱਖਾਂ ਦੀ ਕੀਮਤ ਬਾਰੇ ਨਹੀਂ ਪਤਾ, ਉਹਨਾਂ ਨੂੰ ਰੋਕਣ ਲਈ ਅਤੇ ਕੁਝ ਜਾਗਰਿਤ ਕਰਨ ਲਈ ਅੱਜ ਪੰਜਾਬੀ ਜਾਗਰਣ ਵਿੱਚ ਹਰਦੀਪ ਸਿੰਘ ਨਸਰਾਲੀ, ਵਾਤਾਵਰਨ ਪ੍ਰੇਮੀ ਮੇਰੇ ਵੱਲੋਂ ਅਤੇ ਹਰਭਜਨ ਸਿੰਘ ਜੱਲੋਵਾਲ ਵੱਲੋਂ ਲੋਕਾਂ ਨੂੰ ਜਾਗਰਿਤ ਕਰਨ ਲਈ ਅਤੇ ਪ੍ਰਸ਼ਾਸਨ ਨੂੰ ਕੁੰਭ ਨੀਂਦ ਤੋਂ ਜਗਾਉਣ ਲਈ ਕਿ ਪ੍ਰਸ਼ਾਸਨ ਇਹਨਾਂ ਸ਼ਰਾਰਤੀ ਅਨਸਰਾਂ 'ਤੇ ਅੱਗ ਲਾਵੇ। ਪੱਤਰਕਾਰ ਸੁਖਵਿੰਦਰ ਸਿੰਘ ਸਰੋਦੀ ਖੰਨੇ ਵਾਲਿਆਂ ਨੇ ਅੱਗ ਲਗਾਉਣ ਦੇ ਰੋਕਣ ਲਈ ਖਬਰ ਲਵਾਈ ਹੈ, ਜੋ ਬਹੁਤ ਵਧੀਆ ਖਬਰ ਹੈ। ਇਸ ਖਬਰ ਨੂੰ ਪੜ੍ਹ ਕੇ ਆਪ ਵੀ ਜਿੱਥੇ ਜਿੱਥੇ ਤੁਸੀਂ ਹੈ, ਤੁਹਾਡੇ ਇਲਾਕੇ 'ਚ ਕੋਈ, ਪੰਜਾਬ ਵਿੱਚ ਜਿੱਥੇ ਵੀ ਕੋਈ ਅੱਗ ਲਗਾਉਂਦਾ ਹੈ, ਉਹਦੀਆਂ ਫੋਟੋਆਂ ਖਿੱਚ ਕੇ ਅਖਬਾਰਾਂ ਵਿੱਚ ਖਬਰਾਂ ਲਵਾਓ, ਤਾਂ ਕਿ ਅੱਗ ਲਗਾਉਣ ਵਾਲੇ ਕੋ ਸਰ ਮਹਿਸੂਸ ਕਰਨ, ਅੱਗ ਲਗਾਉਣ ਤੋਂ ਰੁਕ ਜਾਣ ਅਤੇ ਅੱਗ ਲਗਾਉਣ ਤੋਂ ਰੁਕ ਜਾਣ ਜੀ।